रूप रंग यार देख बेख को कह न सकत कह अचल मूरत अनुभव प्रकाश अमित तोज कह जाय कोट इंद्र इंद्राण साहे साहन गणिजय त्रिपवन महीप सुर नर असुर नेत नेत बन त्रिण कहत त्वै सर्वनाम कछे कमन कर्म नाम वर्णत सुमत मुख उचरै शास्त्र खट पिंग गिरन चढ़ जाए अंध लखै बदरो सुने जो काल कृपा कराए कहां बुद्ध प्रभु तुच्छ हमारी बरन सकै मेहमान जो तिहारी हम ना सकत कर सिफत तुम्हारी आप ले हो तुम कथा सुधारी ज्यों बुलाव है त्यों भूल है स्वामी कुदरत कवण हमारी साध संग नानक जस गायो जो प्रभु की अत प्यारी साध संग नानक जस गायो जो प्रभु की अत प्यारी श्री वाहेगुरु साहिब जी परवा प्रीतम करो विचार घट में खेल अकाट अपार काल कल्पना कदे न खाए आज पुरख में रह समाए परवा प्रीतम करो विचार वाहे गुरु जी का खालसा वाहे गुरु जी की फतेह पतद पावन भगत वत्सल कृपा निदान जुगो जुग अटल चवर शतर तख दे मालक प्रगट गुरां की देह प्रतख हर वाहो वाहो बाणी निरंकार है तिस जेवड़ अवर न कोई निरंकार स्वरूप साहिब सतगुरु श्री गुरु ग्रंथ साहिब महाराज जी दी परम पवित्र सत संगत हजूरी दे अंदर नौवें गुरुदेव धर्म रखियक बंदगी दे पुंज शांत स्वरूप शस्त्र धारी योधे शहीद सतगुरु साहिब श्री गुरु तेग बहादुर साहिब महाराज जी दे महान पावन पवित्र भजन बंदगी तप अस्थान गुरुद्वारा साहिब श्री भोरा साहिब जी पातशाही नौवीं विखे अमृत वेले दे समय तो दीवान सजे हुए हैं सतगुरु महाराज साहिब दी पवित्र गुरबाणी सुखमणी साहिब जी दे जाप होए जप जाप सवैये चौपई आनंद साहिब जी दे पाठ सरवण कीते महाराज जी दे तख्तां दी सेवा होई महाराज प्रकाशमान हो के पावन मुख वाक बख्शिया आसा पूरियां करन वाली श्री आसा जी दी वार दे
कीर्तन आपां गुरु के हजूरी कीर्तनियां दे पासो सरवण कीते हन। साहिबां ने समां बख्शिया है गुरबाणी दे पवित्र कथा विचार दा, क्योंकि कथा कीर्तन सुखदाई, कीर्तन उपदेश बाणी दा गायन करना, कथा रूप दे गुरबाणी दे विचार करने, ये दोवें सुख बख्शते हैं। जिथे सतगुरु नानक देव महाराज साहब जी कीर्तन करते सन, कीर्तन सुन के जिहड़ा महाराज दे कोल सिखा के बैठ जाता, फिर उन्होंने महाराज जो उपदेश देंदे सी वह कथा का रूप होंदा सी। ऐसी महाराज की कृपा का सदका साहबां दे पावन दरबारां दे सतसंगत दीआं घड़ियां आपां सारिआं नूं नसीब होईआं हन। सतगुरु महाराज के पवित्र उपदेश नूं कहण सुण दा सुभाग समां प्राप्त होया है। ये पोह टाले का समां है, जिवें प्रतख भी आपां चिड़ियां की चहक सुन रहे हाँ, गुरबाणी का भी वचन है, चिड़ी चौकी पहु फुटी वगन बहुत तरंग अचरज रूप संतन रचै नानक नाम है रंग। कहिंदे जदों पहु फटाले का समां हुंदा है, चिड़ियां दी चहक दी आवाज़ सुनाई दिंदी है, संसारी लोगों के मन के अनेक तरह दियां माया दियां तरंगां उठन लग पैंदियां भी दिन चढ़ चले आए, उठो तैयार हो, काम धंधे चलीए, कोई लियाइए पैसा टका कमा के। पर दूजे पासे रब दे प्यारे हन गुरसिख, अचरज रूप संतन रच है नानक नाम है रंग, जिन्हां दा नाम दे नाल प्रेम है, वो अचरजी कौतवां दे विच रंगे जांदे ने। अमृत वेले उठदिआं सार मुखों कहिंदे ने सतनाम श्री वाहिगुरु, वो नाम दे रंग दे विच रंगे जांदे हन। परमेश्वर दा नाम किसी ना किसी रूप दे विच कहना सुनना लोचदे ने, भावें किसी को बाणी सुन नूं मिल जे उत्थे बह जांदे ने, आप समय मिल जे गुरसिख आप बाणी पढ़न लग पैंदे ने, इदां ही कथा कीर्तन करन दा सुन दा समय मिले सुनदे हन। ते जो बाणी कथा कीर्तन सुनदे आ गुरु दरबारां दे विच सेवावां करनियां हन, ये भी उन्हीं महाराज की बख्शिश है, जो सेवा करनी जिम्मेवारी समझ के महाराज के दरबार के अंदर दरबार तो बाहर जिथे गुरु की संगत जोड़े लाँदी है, कोई गुरमुख प्यारे उसे जोड़े झाड़ते तो ध्यान महाराज की बाणी चाहता, कोई संगत के बर्तन जूठे माजदा है तो ध्यान गुरु साहब की बाणी वाल होंदा है। सो सतगुरु महाराज जी कहिंदे जिहड़े भावना वाले ने वो अचरजी रूप रंग आनंद दे विच रचे जांदे हन। संसार दे जीवां ने वड्डे भाग अपने हिसाब नाल मन्ने ने, जे कोई घर दे विच वस्तु लियांदी है ना, ते उहदे तो बाद कुछ वस्तुआं होर आ गईआं, कहिंदे भी आ बड़ी कर्मां वाली बड़ी भागां वाली है, इहदे करके साडा घर भर गया वेहड़ा भर गया। जे किसे दे कोल पैसे चंगे होण कहिंदे बड़ा भागां वाला कर्मां वाला, भी पैसे की कमी कोई नहीं। किसे दा चंगा घर बार बनिया कोठी बनी है ठीक रहण वास्ते, पर लोग कह दिंदे बड़ा भागां वाला भी घर बार सोहना बनिया, गड्डियां मोटरां ने, कोई विदेश चले गया कहिंदे कर्मां वाला सी भी वेखो विदेशां चला गया। इदा कई ढंग तरीके हैं साढ़े कहण ते सुन दे, पर सतगुरु महाराज साहब की निगाह दे इह चीज़ां कोई भागां वालियां नहीं, इहदे परालभद है साड़ी, जो परालभद लिखिया वह मिल रहा है। वड्डे भाग किन्हां दे मन दे हन महाराज, कहिंदे सब तू वड्डे भाग गुर सिखां के, जो गुर चरणी सिख पड़ते आ,
ਕਹਿੰਦੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਦੇ ਹਨ ਜਿਹੜੇ ਗੁਰੂ ਦੇ ਚਰਨ ਸ਼ਰਨ ਦੇ ਜਾ ਕੇ ਪੈ ਜਾਂਦੇ ਨੇ, ਗੁਰੂ ਦੇ ਚਰਨਾਂ ਦਾ ਆਸਰਾ ਲੈਂਦੇ ਹਨ, ਉਹ ਵਡਭਾਗੇ ਗੁਰਸਿੱਖ ਨੇ, ਉਹ ਕਰਮਾਂ ਵਾਲੇ ਨੇ ਘਰ, ਜਿਨ੍ਹਾਂ ਦੇ ਘਰ ਦੇ ਵਿੱਚੋਂ ਕੋਈ ਉੱਠ ਕੇ ਸਵੇਰੇ ਗੁਰੂ ਘਰ ਆਉਂਦਾ ਉਹ ਭਾਗਾਂ ਵਾਲਾ ਘਰ ਹੈ, ਜਿਨ੍ਹਾਂ ਦੇ ਘਰ ਦੇ ਸਵੇਰੇ ਉੱਠ ਕੇ ਕੋਈ ਬਾਣੀ ਪੜ੍ਹਦਾ ਹੈ, ਉਹ ਕਰਮਾਂ ਵਾਲੇ ਸਰੀਰ ਨੇ ਜਿਹੜੇ ਬਾਣੀ ਸੇਵਾ ਸਿਮਰਨ ਦੇ ਸਮਾਂ ਲਾਉਂਦੇ ਹਨ। ਇਸ ਕਰਕੇ ਗੁਰੂ ਮਹਾਰਾਜ ਦਾ ਹਿਸਾਬ ਰੱਖਣਾ ਚਾਹੀਏ। ਮਹਾਰਾਜ ਭਾਗਾਂ ਵਾਲੇ ਕਰਮਾਂ ਵਾਲੇ ਉਹਨੂੰ ਸਮਝਦੇ ਨੇ ਜਿਹੜੇ ਗੁਰੂ ਦੀ ਸ਼ਰਨ ਦੇ ਸਿੱਖ ਪੈਂਦੇ ਹਨ। ਕਿਰਪਾ ਵੀ ਇਹੀ ਸਮਝਣੀ ਚਾਹੀਦੀ ਹੈ, ਜਿਹੜਾ ਸਮਾਂ ਸੰਗਤ ਦੇ ਵਿੱਚ ਬਤੀਤ ਹੋਵੇ, ਕਦੀ ਸੰਸਾਰੀ ਲਾਭ ਨੂੰ ਕਿਰਪਾ ਸਮਝ ਕੇ ਨਹੀਂ ਬਹਿ ਜਾਣਾ ਚਾਹੀਦਾ ਵੀ ਜੇ ਚਾਰ ਪੈਸੇ ਵੱਧ ਮਿਲ ਗਏ ਤਾਂ ਵੀ ਇਹ ਕਿਰਪਾ ਹੋ ਗਈ, ਅਤੇ ਜੇ ਘੱਟ ਮਿਲੇ ਤਾਂ ਕਿਰਪਾ ਨਹੀਂ ਹੋਈ। ਨਹੀਂ, ਕਿਰਪਾ ਉਦੋਂ ਜਾਣਨੀ ਚਾਹੀਦੀ ਹੈ ਜਿਵੇਂ ਪਾਤਸ਼ਾਹ ਕਹਿੰਦੇ ਤਰਸ ਪਿਆ ਮਿਹਰਾਮਤ ਹੋਏ ਸਤਿਗੁਰ ਸੱਜਣ ਮਿਲਿਆ। ਕਦੋਂ ਤਰਸ ਹੋਇਆ, ਕਦੋਂ ਮਿਹਰਾਮਤ ਹੋਈ, ਜਦੋਂ ਕਹਿੰਦੇ ਸੱਜਣ ਸਤਿਗੁਰੂ ਮਿਲਿਆ। ਇਹ ਮਾਨੋ ਵੀ ਰਹਿਮਤ ਕੀਤੀ, ਮਿਹਰ ਅਮਿਤ ਮਿਰਤੀ ਤੋਂ ਰਹਿਤ ਮਿਹਰ ਕਰ ਦਿੱਤੀ ਹੈ, ਕਿਰਪਾਲਤਾ ਕਰਦੀ ਹੈ ਜੋ ਸਤਿਗੁਰੂ ਸਾਹਿਬ ਜੀ ਨੇ ਸਤ ਸੰਗਤ ਸਾਨੂੰ ਪ੍ਰਾਪਤ ਕਰਾਈ ਹੈ। ਆਓ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਦੀ ਮਰਿਆਦਾ ਅਨੁਸਾਰ ਨੀਤੀ ਆਪ ਕਥਾ ਸੁਣਦੇ ਰਹੋ। ਜੋ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਸਾਨੂੰ ਭਾਵਨਾ ਰੱਖ ਕੇ, ਸ਼ਰਧਾ ਰੱਖ ਕੇ ਸਰਵਣ ਕਰੀਏ, ਕਿਉਂਕਿ ਭਾਵੇਂ ਇੱਥੇ ਗੁਰਬਾਣੀ ਪੜ੍ਹਨ ਅਤੇ ਵਿਚਾਰਨ ਦਾ ਸਮਾਂ ਇਹ ਸਰੀਰਾਂ ਨੂੰ ਪ੍ਰਾਪਤ ਹੋ ਰਿਹਾ ਏ, ਪਰ ਜਦੋਂ ਗੁਰਬਾਣੀ ਦਾ ਜਾਪ ਹੁੰਦਾ ਹੈ, ਜਿਸ ਸਮੇਂ ਗੁਰਬਾਣੀ ਉਚਾਰੀ ਗਈ, ਇਹ ਗੁਰਬਾਣੀ ਉਸੇ ਲੈ ਜਾਂਦੀ ਹੈ। ਸਮਝ ਲੈਣਾ ਵੀ ਜਿਹੜੇ ਵੀ ਸਰੂਪ ਦੇ ਵਿੱਚੋਂ ਬਾਣੀ ਪ੍ਰਗਟ ਹੋ ਰਹੀ, ਵੀ ਅਸੀਂ ਉਸ ਸਮੇਂ ਦੇ ਵਿੱਚ ਹੀ ਪਹੁੰਚ ਗਏ ਹਾਂ। ਜਿਹੜੇ ਗੁਰੂ ਸਾਹਿਬ, ਜਿਹੜੇ ਸੰਤ ਭਗਤ ਦੀ ਬਾਣੀ ਪੜ੍ਹ ਰਹੇ ਹੈ, ਵੀ ਜਿੱਦਾਂ ਉਹ ਬੈਠੇ ਹੋਣ ਸੰਗਤ ਦੇ, ਅਤੇ ਜਿਹੜੇ ਉਸ ਸਥਾਨ 'ਤੇ ਰਹਿੰਦੇ ਉੱਥੇ ਬਰਾਜੇ ਹੋਣ ਅਤੇ ਉਪਦੇਸ਼ ਦੇ ਰਹੇ ਹੋਣ, ਉਹੀ ਸਮਾਂ ਬਣ ਜਾਂਦਾ ਹੈ। ਇਕਾਗਰਤਾ ਬਖਸ਼ੀਏ, ਹਾਜ਼ਰੀ ਲਵਾਓ, ਰਸਨਾ ਕਰੋ, ਪਵਿੱਤਰ ਆਖੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਪਰਮ ਪ੍ਰੀਤਮ ਕਰੋ ਵਿਚਾਰ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਰਮ ਪਵਿੱਤਰ ਅੰਗ ਹੈ 343। 343 ਅੰਗ ਦੇ ਉੱਤੇ ਗੌੜੀ ਰਾਗ ਹੈ। ਗੌੜੀ ਰਾਗ ਦੇ ਵਿੱਚ ਭਗਤ ਸਾਹਿਬਾਨਾਂ ਦੀ ਬਾਣੀ ਆਪਾਂ ਸਰਵਣ ਕਰ ਰਹੇ ਹਾਂ, ਅਤੇ ਭਗਤ ਸਾਹਿਬਾਨਾਂ ਦੀ ਬਾਣੀ ਦੇ ਵਿੱਚੋਂ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਮਹਾਰਾਜ ਉਪਦੇਸ਼ ਬਖਸ਼ ਰਹੇ ਨੇ। ਗੁਰਬਾਣੀ ਦਾ ਸਿਰਲੇਖ ਗੁਰਮੁਖਾਂ ਪਾਸੋਂ ਆਪ ਜੀ ਨੇ ਸਰਵਣ ਕੀਤਾ ਹੀ ਹੈ ਪਿਛਲੇ ਸਮੇਂ ਦੌਰਾਨ, ਵੀ ਗੌੜੀ ਰਾਗ ਦੇ ਵਿੱਚ ਥਿੱਤੀ ਨਾਮ ਦੀ ਬਾਣੀ ਉਚਾਰੀ ਹੈ। ਜਿਹੜੇ ਪੁਰਾਣੇ ਗੁਰਸਿੱਖ ਨੇ, ਪੁਰਾਣੇ ਬਜ਼ੁਰਗ ਹਨ, ਉਹਨਾਂ ਨੂੰ ਤਾਂ ਛੱਤਾਂ ਦਾ, ਵਾਰਾਂ ਦਾ ਸੌਖਾ ਹੀ ਪਤਾ ਲੱਗ ਜਾਂਦਾ, ਨਵਿਆਂ ਨੂੰ ਨਹੀਂ ਪਤਾ ਵੀ ਛੱਤਾਂ ਕੀ ਹਨ। ਇਸੇ ਤਰ੍ਹਾਂ ਹੀ ਹੈ ਜਿਵੇਂ ਆਪਾਂ ਕਹਿ ਦਿੰਦੇ ਹਾਂ ਅੱਜ 17 ਫਰਵਰੀ ਆ ਗਈ, 18 ਆ ਗਈ, ਫਿਰ 19 ਆ ਗਈ, ਵੀ 1 ਤਰੀਕ ਹੈ, ਮਹੀਨਾ ਆਰੰਭ ਹੋ ਗਿਆ, ਮਹੀਨਾ ਸਮਾਪਤ ਹੋ ਗਿਆ। ਇਸੇ ਤਰ੍ਹਾਂ ਹੀ ਜਿਵੇਂ ਸੰਗਰਾਂਦ ਜੋ ਸੂਰਜ ਨਾਲ ਸੰਬੰਧ ਰੱਖਦੀ ਹੈ, ਸੂਰਜ ਹੀ ਕੈਲੰਡਰ ਹੈ, ਉਦੋਂ ਕਹਿੰਦੇ ਵੀ ਅੱਜ ਸੰਗਰਾਂਦ ਹੈ, ਵੀ ਅੱਜ ਫਲਾਣੇ ਮਹੀਨੇ ਦੀ 1 ਤਰੀਕ ਹੈ, ਆਮ ਕਹਿ ਦਿੰਦੇ ਵੀ ਅੱਜ ਮਹੀਨਾ ਚੜ੍ਹ ਗਿਆ, ਅੱਜ ਮਹੀਨਾ ਇੰਨੇ ਦਿਨ ਚਲਾ ਗਿਆ। ਇਸੇ ਤਰ੍ਹਾਂ ਹੀ ਸਾਧ ਸੰਗਤ ਪੁਰਾਣਾ ਕੈਲੰਡਰ ਹੈ ਜਿਹੜਾ ਚੰਦਰਮਾ ਦੇ ਹਿਸਾਬ ਦੇ ਨਾਲ ਚੱਲਦਾ ਹੈ। ਇਹਦੇ ਵਿੱਚ 2 ਪੱਖ ਹਨ, ਇੱਕ ਵਧੀ ਪੱਖ ਹੈ, ਇੱਕ ਸੁਧੀ ਪੱਖ ਹੈ, ਭਾਵ ਇੱਕ ਹਨੇਰੇ ਦਾ ਪੱਖ ਹੈ, ਇੱਕ ਚਾਨਣੇ ਦਾ। ਜਿੱਦਾਂ ਹੁਣ ਸਿੱਧੀਆਂ 30 ਤਰੀਕ ਤੀਕਰ ਪਹੁੰਚ ਜਾਈਦਾ, ਉਹਦੇ ਵਿੱਚ 15 ਤੀਕਰ ਹੀ ਆਉਂਦੀਆਂ ਨੇ ਛਿੱਤਾਂ, ਜਿਵੇਂ
थित आरंभ हुई मस्या तो अगले दिन पहली थित एकम थित चानना पख शुरू हो गया। उतों चलद्या होया फिर पंद्रहवें दिन जाके पूर्णमासी आउंदी है। असल विच मस्या दे पुन्नियां दा हिसाब की है, अमावस मावस कहिंदे ने महीने नूं मास, ते अमावस जदों महीना नहीं पूरा होया अजे, मस्या वाले दिन चंद्रमा कैलेंडर दा अद्धा महीना हुंदा है, महीने दे पंद्रह दिन लंघ दिंदे ने, जिद्दण कह दिंदे वी अज अमावस है, अज पंद्रह दिन हो गए ने, ते फिर जिद्दण पूर्णमासी, पूर्ण तो भाव हुंदा पूरा, मासी भाव महीना, जिद्दण महीना पूरा हो जावे, ये छित्तां दे नाल संबंधित है। मस्या तो वाहेगुरु पुन्या तो अगला दिन जिहड़ा है पंद्रह दिन तिकर हनेरा पख चलता है, पुन्या तो बाद मस्या तिकर हनेरे का पख हुंदा है, ते मस्या तो बाद पंद्रह दिन फिर चानने का पख हुंदा है। जिहड़ा हनेरे का पख है उन्हूं वधी कह दिंदे ने, जिहड़ा चानने का पख है उन्हूं सुधी कह दिंदे हन। इस तरह एक महीना है जिहदी पछाण है, अद्धा महीना होण दे उत्ते भी निशानी रखी है मस्या दी, जिद्दण चंद बिल्कुल ही नहीं दिखदा ते महीना पूरे होण दी निशानी है भी अज चंद्रमा पूरा चढ़िया है। ते लोग की करदे सी है ते एक हिसाब दे नाल जीवन नूं चलाउण दे वास्ते थित्तां वार तरीकां ही सन भी इन्नी थित्त नूं इत्थे जावांगे, जिद्दां हुण आपां कह दिंदे इन्नी तरीक नूं आह कम करांगे, उह कहिंदे सी फलानी थित्त नूं आह करांगे, फलानी नूं आह, एक निशानी रखी सी जीव दे। पर सहीजे सहीजे लोग थित्तां नूं पूजण लग पे, पुछण लग पे कहिंदी कीहड़ी थित्त चंगी है भी असीं फलाना काम करना, कोई कहण लगा भी फलानी थित्त चंगी है, किहड़ा वार चंगा किहड़ा वार माड़ा है, इदां दे मन च ख्याल आ गए। ये नहीं भी उदों ही सन, हुण तिकर बंदे दे मन दे विच गल पक्की है, कहिंदे भी फलाना वार माड़ा, हुण भी किसे ने लोहा लियाउणा होवे कहिंदे शनिवार घरे ना लियायो, वीरवार जिहड़ा है मशीनरी ना खरीदियो, मंगलवार आ काम ना करियो, हुण भी लोग उत्थे ही तुरे फिरदे हन। ते महाराज साहिब जी ने बाणी दे राही यही भरम कढे ने, थित्तां वारां दा जिक्र कीता है, पर इन्हां थित्तां वारां दे विच महाराज साहिब जी ने सानूं पवित्र उपदेश दिता है भी तुसीं इन्हां चक्करां च नहीं पैणा भी आ वार आ थित चंगी जां माड़ी है। बंदे दे कर्म चंगे माड़े हुंदे ने, जिहो जिहा कर्म करोगे उहो जिहा फल लवोगे, जिहो जी जीवन की कमाई करोगे उहो जिहा लाभ लहोगे। ऐसा पवित्र उपदेश फिर किसी प्रेमी ने कहा सी कबीर साहब जी ने, तुसी अखरां द्वारा भी उपदेश दे दिता, कहिंदे भी हुण तुसी आ जिहड़ियां छित्तां ने इन्हां द्वारा उपदेश दिओ, सत्तां वारां द्वारा उपदेश दिओ भी किहड़ी थित नूं जीव नूं की करना चाहीदा, किहड़े वार नूं की करना चाहीदा। ते जिवें अमावस मस्या दा उपदेश आ ही गया ना पिछे आपां सुणिया, अमावस मैं आस निवारो अंतर जामी राम समारो, कहिंदे भी तुहाडी मस्या इही है कि इस मस्या दे विच जिहड़ियां होर आसां ने ना रब तों बगैर दूजियां आसां वो दूर कर दिओ, आस परमेश्वर वाली रखो सदा, ते जो अंतरजामी परमेश्वर राम है उहनूं चेते करिया करो। इहदा लाभ की होवेगा, जीवत पावो मुख द्वार, कहिंदे जिउंदिआं ही मुक्ति दा द्वार की है, ब्रह्म ज्ञान पा लवोगे, अनभव शब्द तत् निज सार, कहिंदे इक अनभव शब्द, शब्द नाम ब्रह्म है, एक ब्रह्म का अनुभव हो जाएगा तो तत् निज, तो दूजा जिहड़ा निज स्वरूप है मैं कौन इहदा, कहिंदे भी तुहानूं पता लग जाएगा भाव ब्रह्म स्वरूप दे स्वै स्वरूप की सोझी हो जाएगी, ज्ञान हो जाएगा। इस तरह अमावस तो लैके पुन्या तीकर का उपदेश दिता है, सिमरन करने क्या है, रहाव दियां पंक्तियां भी आपां सुनियां जो केंद्री भाव है इस बाणी का, चरण कमल गोबिंद रंग लागा। जे कोई आखे भी महाराज स्वै स्वरूप ब्रह्म स्वरूप का किवें अनुभव होवे, कहिंदे जी दा परमेश्वर दे चरण कमलां दे नाल गोबिंद दे नाल रंग प्रेम लग गया, संत प्रसाद भए मन निर्मल हर कीर्तन मैं अनदिन जागा। उहदे उत्ते संत शांत स्वरूप सतगुरु साहिब जी कृपालू होए ने, उहदा मन निर्मल हो गया है,
उसका हरी कीर्तन करन दे विच रात दिन जागदा कि सुचेत रहिंदा है रहाउ। रहाउ दीआं पंक्तियां ने वी रात दिन समाहत चित हो के सावधान हो के तैयार पर तैयार हो के परमेश्वर दे नाम दे रंग दे विच रंगिया रहिंदा है। जिहड़ा वाहिगुरु दे चरण कमलां नाल प्यार करदा है उस दे ताईं स्वै स्वरूप दा ब्रह्म दा ब्रह्म ते अपने निज नूं एकता दा अनुभव हो आउंदा है। ते अज जो उपदेश बख्शिश कर रहे हन परवा कहिंदे ने एकम छित थित्तां के दे दित्तियां इह भावें मस्या तों अगला दिन जाण लो पुन्निआं तों अगला दिन जाण लो सांझा ही उपदेश है। एकम दो वार आ जाती है महीने दे विच दूज भी दो वार आ जाती है चौदह भी दो वार आ जाते हैं अमावस तो एक दिन पहला पूर्णमासी तो एक दिन पहला। तो भगत कबीर साहब जी महाराज कहिंदे हे प्रेमिया परवा प्रीतम करो विचार कहिंदे एकम छित जिहड़ी है ना एकम छित किवें जाननी किवें मनाउणी है कहिंदे जदों एकम छित होवे ते जो प्रीतम है ना प्रीतम दा अर्थ करदे विद्वान प्रिय आत्मा जिहड़ा आत्मा तों भी प्यारा होवे कहिंदे उस परमेश्वर दा विचार विचार करो भाई भी उह मालक कैसा है किवें बख्शिशां कर रिहा है उह परमेश्वर ने किवें वेखो जगत दा सोहणा विस्थार कीता थां बथां सिर बसेर सारयां दी पालना करदा है। उस परमेश्वर दे परउपकारां दा विचार करो परमेश्वर किवें व्यापक सरूप है सारयां दे विच उहनूं जानण दे वास्ते विचार करो परमेश्वर वाहेगुरु के गुण गाने सिफतां करनियां ने कहिंदे एकम छित द्वारा उस परमेश्वर दी ये विचार करो। फिर वाहेगुरु कैसा है कहिंदे अपार बेअंत है उहदा कोई पारावार नहीं पा सकता ते जिथे उस परमेश्वर का पारावार नहीं है नाल ही कहिंदे भी अघट घट नाम शरीर दा है ते ऐड़ा अगेतर लाता भाव अघट भी परमेश्वर जो है वह आप शरीर तो आकार तो रहत है बेअंत है ते उस परमेश्वर का कोई अपना शरीर कोई अपना आकार नहीं निराकार स्वरूप है पर घट मैं खेल है ते जिन्हें भी घट शरीर ने उन्होंने उही खेल रहा उही चेष्टा कर रहा है ਜਿੰਨੇ ਵੀ ਸਰੀਰ ਹਨ ਉਹਨਾਂ ਸਾਰਿਆਂ ਸਰੀਰਾਂ ਦੇ ਵਿੱਚ ਪਰਮੇਸ਼ੁਰ ਵਸਿਆ ਹੈ ਅਤੇ ਆਪ ਉਹ ਪਰਮੇਸ਼ੁਰ ਵਾਹਿਗੁਰੂ ਕੈਸਾ ਏ ਵੀ ਵਾਹਿਗੁਰੂ ਸਰੀਰ ਤੋਂ ਰਹਿਤ ਹੈ ਸਰੀਰ ਰਹਿਤ ਹੋਣ ਦੇ ਬਾਵਜੂਦ ਵੀ ਬੇਅੰਤ ਪਰਮੇਸ਼ੁਰ ਹੀ ਸਭ ਸਰੀਰਾਂ 'ਚ ਹੈ ਕਹਿੰਦੇ ਐਸੀ ਵਿਚਾਰ ਕਰੋ ਵੀ ਮੇਰੇ ਸਰੀਰ ਦੇ ਵਿੱਚ ਉਹ ਸਾਹਮਣੇ ਵਾਲੇ ਦੇ ਸਰੀਰ ਦੇ ਵਿੱਚ ਜਿੰਨੇ ਵੀ ਦਿਖ ਰਹੇ ਇਹਨਾਂ ਦੇ ਸਰੀਰ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵਸ ਰਿਹਾ ਹੈ ਤੇ ਫਿਰ ਜਦੋਂ ਤੁਸੀਂ ਐਸਾ ਵਿਚਾਰ ਕਰ ਲਓਗੇ ਨਾ ਵੀ ਪਰਮੇਸ਼ਰ ਹੀ ਹੈ ਸਾਰਿਆਂ ਦੇ ਵਿੱਚ ਅਤੇ ਜਿਹੜਾ ਕਾਲ ਹੈ ਜਾਂ ਜਿਹੜੀ ਕਲਪਨਾ ਹੈ ਤੁਹਾਨੂੰ ਕਦੀ ਖਾਏਗੀ ਨਹੀਂ। ਕਲਪਨਾ ਕੀ ਹੁੰਦਾ ਵੀ ਸੰਤਾਪ ਆਉਣਾ ਦੁਖੀ ਆਉਣਾ ਕਹਿੰਦੇ ਜਿਹੜੀ ਕਾਲ ਦੀ ਕਲਪਨਾ ਹੈ ਕਾਲ ਦਾ ਦੁੱਖ ਹੈ ਉਹ ਤੁਹਾਨੂੰ ਤੰਗ ਨਹੀਂ ਕਰੇਗਾ ਤੁਹਾਡੇ ਅੰਦਰ ਇਹ ਕਲਪਨਾ ਨਹੀਂ ਰਹੇਗੀ ਕਾਲ ਕਿਹੜਾ ਸਮਾਂ ਚੰਗਾ ਅੱਜ ਦਿਨ ਚੰਗਾ ਹੈ ਕਿ ਨਹੀਂ ਚੰਗਾ ਅੱਜ ਵਾਰ ਚੰਗਾ ਹੈ ਕਿ ਨਹੀਂ ਚੰਗਾ ਅੱਜ ਦੀ ਜਿਹੜੀ ਛਿੱਤ ਹੈ ਜਾਂ ਕਹਿ ਲਓ ਹੁਣ ਜਿਵੇਂ ਤਰੀਕ ਹੈ ਇਹ ਤਰੀਕ ਚੰਗੀ ਹੈ ਜਾਂ ਨਹੀਂ ਚੰਗੀ ਕਹਿੰਦੇ ਵੀ ਜਿਹੜੀ ਇਹ ਕਲਪਨਾ ਹੈ ਨਾ ਜਿਹੜਾ ਸੰਤਾਪ ਹੈ ਇਹ ਨਹੀਂ ਤੁਹਾਨੂੰ ਕਦੀ ਖਾਊਗਾ ਕਦੀ ਦੁਖੀ ਨਹੀਂ ਕਰੇਗਾ ਇਸ ਕਰਕੇ ਤਾਂ ਬਿਲਕੁਲ ਹੀ ਦੁਖੀ ਨਹੀਂ ਹੋਵੋਗੇ ਵੀ ਅੱਜ ਦਾ ਤਾਂ ਦਿਨ ਹੀ ਨਹੀਂ ਚੰਗਾ ਚੜ੍ਹਿਆ ਅੱਜ ਦਾ ਤਾਂ ਵਾਰ ਹੀ ਨਹੀਂ ਚੰਗਾ ਮੈਂ ਆਹ ਕੰਮ ਕਰ ਬੈਠਾ ਕਹਿੰਦੇ ਸਾਰਿਆਂ ਘਟਾਂ ਦੇ ਵਿੱਚ ਸਰੀਰਾਂ ਦੇ ਵਿੱਚ ਬ੍ਰਹਮ ਪਰਮੇਸ਼ੁਰ ਨੂੰ ਤਾਂ ਵੇਖੋ ਵੱਸਦਾ ਹੋਇਆ ਤੁਹਾਨੂੰ ਕਦੀ ਜਮਕਾਲ ਵੀ ਨਹੀਂ ਖਾਵੇਗਾ ਜੰਮਣ ਮਰਨ ਤੋਂ ਵੀ ਰਹਿਤ ਹੋ ਜਾਵੋਗੇ ਜਿਹੜੀ ਕਲਪਨਾ ਹੈ ਜਿਹੜਾ ਸੰਤਾਪ ਹੈ ਕਲਪਨਾ ਦਾ ਇਹ ਵੀ ਤੁਹਾਨੂੰ ਦੁੱਖ ਨਹੀਂ ਦੇਵੇਗਾ ਕਦੀ ਖਾਵੇਗਾ ਨਹੀਂ ਜਿਵੇਂ ਆਮ ਹੀ ਕਹਿ ਦਿੰਦੇ ਨਾ ਵੀ ਸਾਨੂੰ ਤਾਂ ਚਿੰਤਾ ਵੱਢ ਵੱਢ ਕੇ ਖਾਈ ਜਾਂਦੀ ਹੈ ਮਹਾਰਾਜ ਕਹਿੰਦੇ ਨਹੀਂ ਖਾਊਗੀ ਭਾਈ ਪਰਮੇਸ਼ੁਰ ਦੇ ਵਿਚਾਰ ਕਰਿਆ ਕਰੋ ਅਤੇ ਫਿਰ ਜਿਹੜਾ ਸਾਰਿਆਂ ਦਾ ਆਦਿ ਮੁੱਢ ਰੂਪ ਹੈ
पुरख सारियां दे विच व्यापक है। वो अकाल पुरख वाहेगुरु दे विच समाए रहोगे, परमेश्वर दे विच लीन होए रहोगे। दुतिया दूज थित द्वारा भगत कबीर साहब जी उपदेश बख्शते ने, कहिंदे दूज यही है भी दोह कर जाने अंग अंग। हे प्यारे, जो परमेश्वर दा जाने जानना है ना, बड़ा दोह कर बड़ा कठिन है। जे कोई आखे भी मैं परमेश्वर नूं जान लवांगा, कहिंदे लून दी डले समुंदर दा की साहब पा सकदी है। कहिंदे लून दी डली, कहिंदी मैं दसा कि समुंदर किन्ना डूंगा है, मुड़ के नहीं आई, आना कित्थे सी, समुंदर दे विच ही समा गई, समुंदर दा रूप ही हो गई खुरदिया खुरदिया। इसे प्रकार परमेश्वर दा जो स्वरूप है उन्हूं मुकम्मल रूप दे विच जानना, हे अंग की प्यारे बड़ा ही कहिंदे भी दोह कर कठिन है। जां दुतिया दूजी छित द्वारा कहिंदे ने भी दोह कर जानै अंग, कहिंदे भी हे प्यारे ये जिहड़ा संसार बनिया है ना, ये दोवां करके बनिया, जाने जानना करे भी दोवां करके संसार बनिया है। किहदे करके बनिया दसदे हन, माया ब्रह्म सर्वे सब संग। कहिंदे भी माया दे ब्रह्म, जदों माया दे असत जड़ दुख रूप ते नेह गुण ते परमेश्वर दा सत चेतन आनंद स्वरूप ते नेह गुण, जदों इन्हां दा मेल होया ते कहिंदे माया दा मिलाप होण करके ब्रह्म ने संसार बनाया। माया ब्रह्म रमै सब संग, फिर कहिंदे एक शरीर दे नाल नहीं ब्रह्म ते माया मिली। जिन्हें भी शरीर हन, जिन्हें भी संसार दे जीव हन, उन्हां सारियां दे विच माया ते ब्रह्म मिलिया होया, सारियां दे संग जानना कर। एक तां इह भी हो सकदा है मन दा ख्याल भी जिहड़े शरीर ने इह तां वधदे भी हन ते घटदे भी हन, कि परमेशर भी फिर वधदा घटदा है। जदों आपां कहिंदे भी शरीरां दे विच परमेशर रमिया होया है, तां कबीर साहिब कहिंदे जिहड़ी माया है ना, इह तां वधदी घटदी रहिंदी है। जो दिख रहा है माया दा स्वरूप हो के दिख रहा, पर जिहड़ा ब्रह्म है ना उह वढ़ा है। कहिंदे भी ना तां उह वधदा है ना घटता जाए, तो ना कहिंदे भी वह घटता है तो ना किते जाए जाता है। जिवें साडा किसी समय जन्म होया फिर वधे, जदों बुढ़ेपा आ गया फिर ठान हो जाता है, शरीर घटता जाता, फिर अखीर नूं जाए कहिंदे मर के चला जाता है। अकाल पुरख वाहिगुरु जिहड़ा ये है तां साडे सारिआं दे विच व्यापक, पर साडे शरीरां दे नाल उह वधदा घटदा नहीं है। ਜਿਵੇਂ ਘੜੇ ਪਏ ਹੋਣ, 100,000 ਪਾਣੀ ਦਾ ਘੜਾ ਭਰਿਆ ਪਿਆ ਹੋਵੇ ਅਤੇ ਸਾਰਿਆਂ 'ਚੋਂ ਸੂਰਜ ਵੇਖੋ ਤਾਂ ਸੂਰਜ ਦਾ ਅਕਸ਼ ਸਾਰੇ ਘੜਿਆਂ 'ਚੋਂ ਦਿਖੇਗਾ ਦਿਨ ਚੜ੍ਹੇ ਤੋਂ। ਘੜਾ ਕੋਈ ਤੋੜ ਦਿਓ ਅਤੇ ਫਿਰ ਸੂਰਜ ਵੱਲ ਵੇਖੋ, ਸੂਰਜ ਤਾਂ ਨਹੀਂ ਟੁੱਟਿਆ, ਘੜਾ ਟੁੱਟਾ ਸੀ, ਪਾਣੀ ਰੁੜ ਗਿਆ, ਪਰ ਸੂਰਜ ਉਦੇ ਦਾ ਉਸੇ ਤਰ੍ਹਾਂ ਹੀ ਹੈ। ਘੜਾ ਫਿਰ ਪਾਣੀ ਦਾ ਭਰ ਦਿਓ, ਕੋਈ ਨਵਾਂ ਲਿਆ ਕੇ ਉਹ 'ਚ ਸੂਰਜ ਵੇਖੋ, ਸੂਰਜ ਫਿਰ ਦਿਖੇਗਾ। ਇਸ ਤਰ੍ਹਾਂ ਉਹਨੂੰ ਨਹੀਂ ਨਾ ਫਰਕ ਪਿਆ, ਇਹ ਇੱਕ ਉਦਾਹਰਨ ਹੈ। ਇਸੇ ਤਰ੍ਹਾਂ ਜੋ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਕਹਿੰਦੇ ਵੀ ਉਹ ਘਟਦਾ ਵੱਧਦਾ ਨਹੀਂ ਹੈ, ਨਾ ਜੰਮਦਾ ਹੈ ਨਾ ਮਰਦਾ ਹੈ, ਉਹ ਸਦਾ ਇੱਕ ਰਸ ਰਹਿੰਦਾ ਹੈ। ਇਹ ਦੂਜੀ ਛਿੱਤ ਦੁਆਰਾ ਵਿਚਾਰ ਕਰੇ। ਅਕੋਲ ਨਿਰੰਜਨ ਇੱਕ ਭਾਏ, ਅਤੇ ਫਿਰ ਸਰੀਰਾਂ ਦੀਆਂ ਅਤੇ ਕੁਲਾਂ ਵੀ ਹੁੰਦੀਆਂ। ਜੇ ਕੋਈ ਇਹ ਵੀ ਆਖੇ ਵੀ ਜੇ ਪਰਮੇਸ਼ਰ ਹੀ ਹੈ ਸਰੀਰ ਵਿੱਚ ਅਤੇ ਸਰੀਰ ਕੁਲ ਵਿੱਚ ਜੰਮਦੇ ਆ, ਵੀ ਇਹ ਬੰਦਾ ਫਲਾਨੀ ਕੁਲ ਵਿੱਚ ਜੰਮਿਆ, ਇਹਦੀ ਕੁੱਲ ਫਲਾਨੀ ਹੈ, ਅਤੇ ਪਰਮੇਸ਼ਰ ਦੀ ਵੀ ਕੁੱਲ ਬਣ ਜਾਂਦੀ ਹੋ, ਫਿਰ ਕਿਸੇ ਕੁੱਲ 'ਚ ਜੰਮਣ ਦੇ ਨਾਲ ਕਹਿੰਦੇ ਨਹੀਂ। ਆ ਕੁੱਲ ਉਹ ਪਰਮੇਸ਼ਰ ਕੁਲਾਂ ਤੋਂ ਰਹਿਤ ਹੈ, ਉਹਦੀ ਕੋਈ ਆਪਣੀ ਕੁੱਲ ਨਹੀਂ ਹੈ। ਅਤੇ ਨਿਰੰਜਨ, ਅਤੇ ਫਿਰ ਅੰਜਨ ਮਾਇਆ ਤੋਂ ਰਹਿਤ ਸਰੂਪ ਹੈ। ਠੀਕ ਹੈ, ਮਾਇਆ ਦੇ ਗੁਣਾਂ ਦੇ ਸਮੇਤ ਮਿਲ ਕੇ ਪਰਮੇਸ਼ਰ ਨੇ ਸੰਸਾਰ ਰਚ ਦਿੱਤਾ, ਪਰ ਵਾਹਿਗੁਰੂ ਨਿਰੰਜਨ ਮਾਇਆ ਤੋਂ ਰਹਿਤ ਸਰੂਪ ਹੈ। ਇੱਕ ਹੈ ਭਾਏ, ਕਹਿੰਦੇ ਵੀ ਉਹ ਇੱਕ ਰਸ ਭਾਏ ਪ੍ਰਕਾਸ਼ ਰੂਪ ਹੈ ਸਦਾ ਹੀ, ਜਾਂ ਇੱਕ ਹੈ ਉਸ ਇੱਕ ਪਰਮੇਸ਼ਰ ਦੇ ਵਿੱਚ ਭਾਏ ਪ੍ਰੇਮ ਕਰੋ ਭਾਏ। ਜਿਹੜਾ ਇੱਕ ਪਰਮੇਸ਼ਰ ਦੇ ਵਿੱਚ ਭਾਏ ਪ੍ਰੇਮ ਕਰਦਾ ਹੈ, ਕੁਲਾਂ ਤੋਂ ਰਹਿ ਨਿਰੰਜਨ ਸਰੂਪ ਪਰਮੇਸ਼ਰ ਦੀ ਉਹਨੂੰ ਪ੍ਰਾਪਤੀ ਹੋ ਜਾਂਦੀ ਹੈ। ਤ੍ਰਿਤੀਆ
ਤੀਜੀ ਸਿੱਧ ਦੁਆਰਾ ਭਗਤ ਕਬੀਰ ਸਾਹਿਬ ਜੀ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਹਨ। ਕਹਿੰਦੇ ਵੀ ਜਿਹੜੀ ਤੀਜ ਸਿੱਧ ਆ ਨਾ, ਇਹੀ ਜਾਣੋ ਵੀ ਤੀਨੇ ਸਮ ਕਰ ਲਿਆ ਵੈ, ਤੀਨੇ ਤਿੰਨ ਦੀ ਗਿਣਤੀ ਦੇ ਦਿੱਤੀ ਹੈ। ਅਤੇ ਵਿਦਵਾਨ ਫਿਰ ਇਹਦੇ ਅਰਥ ਜਿਹੜੇ ਹਨ ਕਿ ਸਾਡੀ ਸਮਝ ਆ ਜਾਣ, ਅਨੇਕਾਂ ਤਿੰਨ ਦੀ ਗਿਣਤੀ ਲੈ ਕੇ ਕਰਦੇ ਨੇ ਵੀ ਤਿੰਨ ਕੀ ਹੈ, ਰਜੋ ਤਮੋ ਅਤੇ ਸਤੋ ਗੁਣ। ਤਿੰਨਾਂ ਗੁਣਾਂ ਦੇ ਵਿੱਚ ਇੱਕ ਪਰਮੇਸ਼ੁਰ ਨੂੰ ਹੀ ਸਮ ਕਰਕੇ ਲਿਆਉਣਾ ਕਰੇ, ਪਰਮੇਸ਼ੁਰ ਨੂੰ ਸਮ ਕਰਕੇ ਲਿਆਉਣਾ ਕੀ ਹੈ ਵੀ ਰਜੋ ਤਮੋ ਸਤੋ, ਇਹ ਤਿੰਨੇ ਗੁਣ ਮਾਇਆ ਦੇ ਹਨ। ਅਤੇ ਇਹ ਤੋਂ ਮਾਇਆ ਦੇ ਜਿਹੜੇ ਤਿੰਨਾਂ ਗੁਣਾਂ ਤੋਂ ਉੱਪਰ ਬਿਰਤੀ ਕਰਕੇ ਅਤੇ ਤਿੰਨਾਂ ਦੇ ਵਿੱਚ ਪਰਮੇਸ਼ੁਰ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਲਿਆਉਣਾ ਕਰੇ ਵੀ ਵਾਹਿਗੁਰੂ ਕਰਕੇ ਰਜੋ ਤਮੋ ਸਤੋ ਗੁਣ ਹੈ ਸਾਰੇ। ਜਾਂ ਤ੍ਰਿਤੀਆ ਤਿੰਨੇ ਕੀ ਹਨ, ਤਿੰਨ ਹਨ ਧਿਆਤਾ ਧਿਆਨ ਧੇ। ਇੱਕ ਹੁੰਦਾ ਧਿਆਤਾ ਜਿਹੜਾ ਕਿਸੇ ਨੂੰ ਧਿਆਉਣ ਵਾਲਾ ਹੈ, ਇੱਕ ਹੈ ਧਿਆਨ ਉਹ ਸ਼ਕਤੀ ਜਿਹਦੇ ਨਾਲ ਧਿਆਇਆ ਜਾਂਦਾ ਹੈ, ਧਿਆਤਾ ਧਿਆਨ ਅਤੇ ਧੇ। ਤੀਸਰਾ ਉਹ ਹੈ ਜਿਹਦਾ ਧਿਆਨ ਕੀਤਾ ਜਾਂਦਾ, ਤਿੰਨ ਹੋ ਗਏ ਨਾ, ਧਿਆਨ ਲਾਉਣ ਵਾਲਾ ਵੱਖਰਾ ਹੋ ਗਿਆ, ਵਿੱਚ ਧਿਆਨ ਵੱਖਰਾ ਹੋ ਗਿਆ, ਜਿਹਦਾ ਧਿਆਨ ਲਾਇਆ ਉਹ ਵੱਖਰਾ ਹੋ ਗਿਆ। ਜਿੰਨਾ ਚਿਰ ਤ੍ਰਿਕੁਟੀ ਬਣੀ ਰਹਿੰਦੀ ਆ ਉਹਨਾਂ ਚਿਰ ਪਰਮੇਸ਼ੁਰ ਨਾਲ ਮੇਲ ਨਹੀਂ ਹੁੰਦਾ। ਕਹਿੰਦੇ ਵੀ ਇਹ ਤਿੰਨਾਂ ਦੀ ਤ੍ਰਿਕੁਟੀ ਨੂੰ ਤੋੜ ਦੇ, ਭਾਵ ਐਸਾ ਧਿਆਨ ਲੱਗੇ ਵੀ ਉਹ ਧਿਆਤਾ ਰੂਪ ਹੀ ਹੋ ਜਾਵੇ, ਪਰਮੇਸ਼ੁਰ ਦਾ ਰੂਪ ਹੀ ਹੋ ਜਾਵੇ। ਤੀਸਰਾ ਕੋਈ ਵਿੱਚ ਦੂਜਾ ਤੀਜਾ ਫਰਕ ਹੀ ਨਾ ਰਹੇ, ਧੇ ਰੂਪ ਹੋ ਜਾਵੇ, ਧਿਆਤਾ ਵੀ ਨਾ ਰਹੇ, ਧਿਆਨ ਵੀ ਨਾ ਰਹੇ, ਧੇ ਵੀ ਨਾ ਰਹੇ, ਬਸ ਬ੍ਰਹਮ ਦਾ ਸਰੂਪ ਹੋ ਜਾਵੇ। ਇਹ ਕਹਿੰਦੇ ਵੀ ਤਿੰਨਾਂ ਦੇ ਵਿੱਚ ਪਰਮੇਸ਼ੁਰ ਨੂੰ ਸਮ ਕਰ ਲਿਆਵੇ, ਭਾਵ ਵੀ ਤ੍ਰਿਕੁਟੀ ਨੂੰ ਛੱਡ ਕੇ ਇੱਕ ਵਾਹਿਗੁਰੂ ਵਿੱਚ ਬਿਰਤੀ ਲਿਆ ਕੇ ਟਿਕਾਉਣਾ ਕਰੇ। ਜਾਂ ਇਸੇ ਪ੍ਰਕਾਰ ਤਿੰਨੇ ਕੀ ਹਨ, ਜੋ ਇੜਾ ਪਿੰਗਲਾ ਅਤੇ ਸੁਖਮਨਾ ਤਿੰਨ ਨਾੜੀਆਂ ਹਨ, ਇਹਨਾਂ ਤਿੰਨਾਂ ਦੇ ਵਿੱਚ ਕਹਿੰਦੇ ਇੱਕ ਸਮਾਨ ਪਰਮੇਸ਼ੁਰ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਬਿਰਤੀ ਟਿਕਾਉਣਾ ਕਰੇ। ਇਹੜਾ ਪਿੰਗਲਾ ਸੁਖਮਨਾ ਦਾ ਜਿਹੜਾ ਨਾੜੀਆਂ ਦਾ ਭੇਦ ਹੈ, ਇਹਨੂੰ ਛੱਡ ਕੇ ਇੱਕ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦੇ ਵਿੱਚ ਵਿਆਪਕ ਹੈ, ਆਪਣੀ ਬਿਰਤੀ ਦੇ ਵਿੱਚ ਐਸਾ ਵਿਸ਼ਵਾਸ ਐਸਾ ਭਰੋਸਾ ਲਿਆਉਣਾ ਕਰੇ। ਜਾਂ ਤਿੰਨੇ ਤਿੰਨ ਕੀ ਹਨ, ਭੂਤ ਭਵਿੱਖ ਅਤੇ ਵਰਤਮਾਨ ਤਿੰਨ ਸਮੇਂ ਨੇ, ਸਮਾਂ ਲੰਘ ਗਿਆ, ਆਉਣ ਵਾਲਾ ਅਤੇ ਚੱਲ ਰਿਹਾ। ਕਹਿੰਦੇ ਇਹਨਾਂ ਤਿੰਨਾਂ ਸਮਿਆਂ ਦੇ ਵਿੱਚ ਇੱਕ ਪਰਮੇਸ਼ੁਰ ਹੀ ਵੱਸ ਰਿਹਾ ਹੈ, ਇਸ ਤਰ੍ਹਾਂ ਆਪਣੀ ਬਿਰਤੀ ਦੇ ਵਿੱਚ ਦ੍ਰਿੜ ਨਿਸ਼ਚਾ ਲਿਆਉਣਾ ਕਰੇ। ਇਹਦਾ ਤਿੰਨ ਦੀ ਗਿਣਤੀ ਲਾ ਕੇ ਹੋਰ ਵੀ ਬਹੁਤ ਇਹਦੇ ਅਰਥ ਕਰਦੇ ਹਨ, ਭਾਵ ਇਹੀ ਹੈ ਵੀ ਆਪਣੀ ਬਿਰਤੀ ਨੂੰ ਏਕਤਾ ਦੇ ਵਿੱਚ ਲਿਆਉਣਾ ਕਰੇ, ਵਾਹਿਗੁਰੂ ਦੇ ਚਰਨਾਂ 'ਚ ਜੋੜਨਾ ਕਰੇ। ਫਿਰ ਜਿਹੜਾ ਸਾਰੇ ਆਨੰਦ ਦਾ ਮੂਲ ਮੁੱਢ ਹੈ ਨਾ, ਪਰਮੇਸ਼ੁਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋ ਪ੍ਰਾਪਤੀ ਵਾਲੀ ਪਰਮ ਸਭ ਤੋਂ ਵੱਡੀ ਪਦ ਪਦਵੀ ਹੈ, ਉਸ ਪਦਵੀ ਨੂੰ ਪਾ ਲਵੇਗਾ। ਜਦੋਂ ਝਮੇਲਾ ਮੁੱਕ ਗਿਆ ਗਿਣਤੀ ਵਾਲਾ, ਜਦੋਂ ਵਾਹਿਗੁਰੂ ਵਿੱਚ ਬਿਰਤੀ ਠਹਿਰ ਗਏ, ਤਾਂ ਫਿਰ ਆਨੰਦ ਹੀ ਆਨੰਦ ਹੋਵੇਗਾ, ਸਦਾ ਆਨੰਦ ਰਹੇ ਦਿਨ ਰਾਤੇ। ਕਹਿੰਦੇ ਸਦਾ ਆਨੰਦ ਦੇ ਵਿੱਚ ਰਹਾਂਗੇ। ਤੇ ਕਹਿੰਦੇ ਭਾਈ ਗੁਰਸਿੱਖੋ, ਸਾਧ ਸੰਗਤ ਕਰਨੀ ਚਾਹੀਦੀ ਹੈ ਸਦਾ, ਕਿਉਂਕਿ ਸਾਧ ਸੰਗਤ ਕਰਨ ਦੇ ਨਾਲ ਉਪਜੈ ਵਿਸ਼ਵਾਸ, ਪਰਮੇਸ਼ੁਰ ਦੇ ਵਿੱਚ ਭਰੋਸਾ ਵੱਧਦਾ ਹੈ। ਘਰ ਬੈਠਿਆਂ ਨਹੀਂ ਭਰੋਸਾ ਪੂਰਾ ਹੁੰਦਾ, ਕਿਉਂਕਿ ਸਾਧ ਸੰਗਤ ਦੇ ਵਿੱਚ ਜਦੋਂ ਵੇਖੀਦਾ ਗੁਰਮੁਖ ਪਿਆਰਿਆਂ ਦਾ ਜੀਵਨ, ਅਤੇ ਸਾਧ ਸੰਗਤ ਦੇ ਚੋਣ ਕਰਕੇ ਅਕਾਲ ਪੁਰਖ ਵਾਹਿਗੁਰੂ 'ਤੇ ਵਿਸ਼ਵਾਸ ਵੱਧ ਜਾਂਦਾ। ਜਿਹੜੇ ਲੋਕ ਕੇਵਲ ਵਿਖਾਵੇ ਮਾਤਰ ਹੀ ਆਉਂਦੇ ਨੇ, ਉਹਨਾਂ ਦੇ ਵੀ ਐਸੀ ਕਿਰਪਾ ਹੋ ਜਾਂਦੀ ਵੀ ਉਹ ਪਰਮੇਸ਼ੁਰ 'ਤੇ ਫਿਰ ਦ੍ਰਿੜ ਭਰੋਸਾ ਰੱਖ ਕੇ ਬਾਣੀ ਪੜ੍ਹਨ ਲੱਗ ਪੈਂਦੇ ਹੈ। ਕਿਉਂਕਿ ਸੰਗਤ ਦੇ ਵਿੱਚ ਕੋਈ ਗੁਰਮੁਖ ਪਿਆਰੇ ਐਸੇ ਹੁੰਦੇ ਜਿਨ੍ਹਾਂ ਦੀ ਲਾਗ ਲੱਗ ਜਾਂਦੀ ਹੈ, ਉਹ ਗੁਰਮੁਖ ਪਿਆਰੇ ਜੀਵਨ ਸਵਾਰ ਦਿੰਦੇ ਹਨ। ਜੇ ਸਾਖੀ ਆਉਂਦੀ ਹੈ ਇੱਕ ਗੁਰਸਿੱਖ ਭਾਈ ਮਹਿੰਗਾ ਜੀ ਦੀ, ਉਹ ਅੰਮ੍ਰਿਤ ਵੇਲੇ ਤੜਕੇ ਉੱਠ ਕੇ ਖੂਹ ਤੋਂ ਜਲ ਕੱਢ ਕੇ ਇਸ਼ਨਾਨ ਕਰਦੇ ਹੁੰਦੇ ਸਨ, ਅਤੇ ਉਹਨਾਂ ਦੇ ਲਾਗੇ ਇੱਕ ਸ਼ਾਹੂਕਾਰ ਵੀ ਰਹਿੰਦਾ ਸੀ, ਹੈਗਾ ਸੂਮ ਸੀ। ਜਦੋਂ ਭਾਈ ਮਹਿੰਗਾ ਜੀ ਨੇ ਕੀ ਕਰਨਾ ਵੀ ਅੰਮ੍ਰਿਤ ਵੇਲੇ ਖੂਹ ਦੇ ਵਿੱਚ ਪਾਣੀ ਕੱਢਣ ਦੇ ਵਾਸਤੇ ਸਵਾ ਪਹਿਰ ਦੇ ਰਾਤ ਤੜਕੇ ਉੱਠ ਕੇ ਇਸ਼ਨਾਨ ਕਰਨਾ,
ਤੇ ਇਸ਼ਨਾਨ ਕਰਨ ਦੇ ਲਈ ਜਦੋਂ ਜਲ ਕੱਢਣਾ ਤੇ ਉਹ ਦੜੰਬ ਕਰਦੀ ਆਵਾਜ਼ ਆਉਣੀ ਪਾਣੀ ਦੇ ਵਿੱਚ, ਤੇ ਉਹ ਆਵਾਜ਼ ਦਾ ਖੜਕਾ ਸੁਣ ਕੇ ਸ਼ਾਹੂਕਾਰ ਨੇ ਕੀ ਕਰਨਾ ਵੀ ਆਪਣੀਆਂ ਜਿਹੜੀਆਂ ਘਰ ਦੀਆਂ ਇਸਤਰੀਆਂ ਸਨ ਉਹਨਾਂ ਨੂੰ ਉਠਾ ਦੇਣਾ ਵੀ ਉੱਠੋ ਕੰਮ ਕਰੋ। ਅਤੇ ਭਾਈ ਸਾਹਿਬ ਇੱਦਾਂ ਨਿਤਨੇਮ ਦੇ ਨਾਲ ਇਸ਼ਨਾਨ ਕਰਕੇ ਬਾਣੀ ਪੜ੍ਹਦਿਆਂ ਹੋਇਆਂ ਸ਼੍ਰੀ ਦਰਬਾਰ ਸਾਹਿਬ ਜਾਇਆ ਕਰਦੇ ਸਨ। ਪਰ ਉਹ ਬੀਬੀਆਂ ਬੜੀਆਂ ਔਖੀਆਂ ਵੀ ਉਹ ਮਹਾਤਮਾ ਉਹ ਗੁਰਸਿੱਖ ਉੱਠਦਾ ਹੈ ਭਾਈ ਮਹਿੰਗਾ ਅੰਮ੍ਰਿਤ ਵੇਲੇ, ਅਤੇ ਕਹਿੰਦੇ ਉਹਦੇ ਉੱਠਣ ਦੀ ਖੜਕੇ ਦੇ ਨਾਲ ਆ ਸਾਡਾ ਜਿਹੜਾ ਸ਼ਾਹੂਕਾਰ ਹੈ ਸੇਠ ਹੈ ਸਾਡਾ ਸੁਣ ਸ਼ਾਹੂਕਾਰ ਹੈ ਸਾਨੂੰ ਉਠਾ ਕੇ ਅਤੇ ਤੜਕੇ ਕੰਮੇ ਲਾ ਦਿੰਦਾ। ਉਹਨਾਂ ਨੂੰ ਗੁੱਸਾ ਬੜਾ ਸੀ, ਖੇਡ ਬੜੀ ਸੀ ਵੀ ਇਹ ਸ਼ਾਹੂਕਾਰ ਨੂੰ ਜਾਗ ਤਾਂ ਉਹਦੇ ਕਰਕੇ ਹੀ ਆਉਂਦੀ ਹੈ ਨਾ ਜਦੋਂ ਨਹਾਉਂਦਾ ਹੈ ਮਹਿੰਗਾ ਭਾਈ ਮਹਿੰਗਾ ਜੀ। ਇਹਨਾਂ ਬਿੜਕ ਰੱਖੀ ਜਦੋਂ ਇੱਕ ਦਿਨ ਇਸ਼ਨਾਨ ਕਰਕੇ ਬਾਣੀ ਪੜ੍ਹਦਿਆਂ ਹੋਇਆ ਇਹਨਾਂ ਦੇ ਘਰ ਦੇ ਲਾਗੇ ਆਉਂਦੇ ਭਾਈ ਮਹਿੰਗਾ ਜੀ ਲੰਘ ਰਹੇ ਸਨ ਤਾਂ ਇਹਨਾਂ ਨੇ ਕੰਧ 'ਤੇ ਚੜ੍ਹ ਕੇ ਅਤੇ ਜਿਹੜਾ ਪਰੋਲਾ ਸੀ ਨਾ ਪਰੋਲੇ ਵਾਲਾ ਰੂਮ, ਪੁਰਾਣੀਆਂ ਮਾਈਆਂ ਨੂੰ ਪਤਾ ਹੀ ਹੈ ਵੀ ਜਿਵੇਂ ਕੱਚੇ ਚੁੱਲ੍ਹੇ ਕੰਧਾਂ ਕੋਠੇ ਉਹਨਾਂ ਨੂੰ ਪਰੋਲਾ ਫੇਰ ਕੇ ਸਵਾਰਿਆ ਬਣਾਇਆ ਜਾਂਦਾ ਸੀ ਗਿੱਲੀ ਮਿੱਟੀ ਕਰਕੇ ਕੋਈ ਛੱਪੜ ਆਦਿਕ ਦੀ ਮਿੱਟੀ ਲੈ ਕੇ ਵੀ ਸੋਹਣਾ ਬਣ ਜਾਵੇ। ਅਤੇ ਜਦੋਂ ਲੰਘਣ ਲੱਗੇ ਭਾਈ ਮਹਿੰਗਾ ਜੀ ਇਹਨਾਂ ਦੇ ਘਰ ਦੇ ਨੇੜਿਓਂ ਉਹਨਾਂ ਜਿਹੜਾ ਉਹ ਪਰੋਲੇ ਵਾਲਾ ਰੂੰ ਸੀ ਨਾ ਜਿਹੜਾ ਗਾਰ ਦੇ ਨਾਲ ਗੁੜੁੱਚ ਗੁੱਸਾ ਕੱਢਣ ਦੇ ਲਈ ਵਗਾ ਕੇ ਬੜੇ ਜ਼ੋਰ ਦੇ ਨਾਲ ਭਾਈ ਮਹਿੰਗਾ ਜੀ ਦੇ ਕੱਪੜਿਆਂ ਦੇ ਮਾਰਿਆ, ਕੱਪੜੇ ਸਾਰੇ ਉਹਨਾਂ ਦੇ ਗੰਦੇ ਹੋ ਗਏ। ਪਰ ਗੁਰਸਿੱਖ ਨੇ ਵੇਖਿਆ ਨਹੀਂ ਜਦੋਂ ਪਰੋਲਾ ਆਇਆ ਅਤੇ ਨਾ ਕੋਈ ਉਹਨਾਂ ਨੂੰ ਮਾੜਾ ਬੋਲ ਕਿਹਾ, ਉਹ ਪਰੋਲਾ ਰੂੰ ਚੁੱਕਿਆ ਘਰੇ ਗਏ ਅਤੇ ਉਹਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋਤਾ, ਰੂੰ ਦੇ ਵਿੱਚੋਂ ਮੈਲ ਮਿੱਟੀ ਚੰਗੀ ਤਰ੍ਹਾਂ ਕੱਢ ਕੇ ਰੂੰ ਸਾਫ਼ ਕਰ ਦਿੱਤਾ, ਸਾਫ਼ ਕਰਕੇ ਫਿਰ ਉਹਨੂੰ ਸੁਕਾਇਆ ਅਤੇ ਸੁਕਾ ਕੇ ਉਹਦੀਆਂ ਵੱਟੀਆਂ ਵੱਟੀਆਂ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਵੀ ਦੀਵੇ ਬਾਲ ਕੇ ਚਾਨਣ ਹੁੰਦਾ ਸੀ ਅਤੇ ਦੀਵਿਆਂ ਵਾਸਤੇ ਜਿੱਥੇ ਤੇਲ ਚਾਹੀਦਾ ਉੱਥੇ ਵੱਟੀਆਂ ਵੀ ਚਾਹੀਦੀਆਂ ਹੁੰਦੀਆਂ ਅਤੇ ਗੁਰਸਿੱਖ ਜਿਹੋ ਜਿਹੀ ਲੋੜ ਹੋਵੇ ਉਹੋ ਜਿਹੀ ਸੇਵਾ ਕਰਦੇ। ਉਸ ਭਾਈ ਮਹਿੰਗੇ ਨੇ ਕੀ ਕੀਤਾ ਵੀ ਉਹ ਵੱਟੀਆਂ ਵੱਟ ਕੇ ਅਤੇ ਦਰਬਾਰ ਸਾਹਿਬ ਜਾ ਕੇ ਚੜ੍ਹਾਤੀਆਂ ਅਤੇ ਜਦੋਂ ਅਰਦਾਸ ਸੀ ਜਿਹੜੀ ਉਸ ਸੇਠ ਦੇ ਨਾਮ ਦੀ ਕਰਾਤੀ ਵੀ ਜਿਹਦੇ ਵੱਲੋਂ ਕੋਈ ਵਸਤੂ ਚੜ੍ਹੀ ਹੋਵੇ ਉਹ ਸੇਠ ਦੇ ਨਾਮ ਦੀ ਅਰਦਾਸ ਕਰਾਈ ਹੈ, ਭਾਵੇਂ ਸੂਮ ਸੀ ਪਰ ਦਰਬਾਰ ਦੇ ਵਿੱਚ ਅਰਦਾਸ ਵੇਲੇ ਪਹੁੰਚ ਜਾਂਦਾ ਸੀ ਉਹ ਵੀ। ਜਦੋਂ ਅੱਗੇ ਗਿਆ ਤਾਂ ਉੱਥੇ ਅਰਦਾਸ ਹੋਈ ਵੀ ਫਲਾਨੇ ਨੇ ਮਹਾਰਾਜ ਫਲਾਨੀ ਵਸਤੂ ਚੜ੍ਹਾਈ ਹੈ, ਫਲਾਨੇ ਨੇ ਫਲਾਨੀ ਵਸਤੂ ਚੜ੍ਹਾਈ ਆਪਦੇ ਦਰਬਾਰਾਂ 'ਚ, ਨਾਲ ਹੀ ਉਹ ਸੇਠ ਦਾ ਨਾਂ ਲੈ ਕੇ ਵੀ ਮਹਾਰਾਜ ਫਲਾਨੇ ਸੇਠ ਸ਼ਾਹੂਕਾਰ ਨੇ ਆ ਵੱਟੀਆਂ ਦੀ ਸੇਵਾ ਕੀਤੀ ਹੈ ਆਪਦੇ ਦਰਬਾਰ ਦੇ ਵਿੱਚ ਅਰਦਾਸ ਹੋ ਗਈ। ਜਦੋਂ ਸ਼ਾਹੂਕਾਰ ਨੇ ਆਪਣਾ ਨਾਮ ਸੁਣਿਆ ਅਰਦਾਸ ਦੇ ਵਿੱਚ ਤਾਂ ਖੁਸ਼ ਨਹੀਂ ਹੋਇਆ, ਸਗੋਂ ਗੁੱਸੇ ਵਿੱਚ ਆ ਗਿਆ ਹੋਰ ਨਾਰਾਜ਼ ਹੋ ਗਿਆ। ਕਹਿੰਦਾ ਮੇਰੇ ਘਰ ਦੇ ਵਿੱਚੋਂ ਮੇਰੇ ਪੁੱਛੇ ਤੋਂ ਬਗੈਰ ਕਿਹਨੇ ਕੋਈ ਵਸਤੂ ਚੜ੍ਹਾ ਦੀ? ਕਹਿੰਦੇ ਗੁਰੂ ਘਰ ਘਰੇ ਗਿਆ ਅਤੇ ਬੀਬੀਆਂ ਨਾਲ ਜਾ ਕੇ ਫਿਰ ਕਈ ਆ ਕਲਿਪ ਲੜਾਈ ਝਗੜਾ ਸ਼ੁਰੂ ਹੋ ਗਿਆ ਵੀ ਮੈਥੋਂ ਪੁੱਛੇ ਤੋਂ ਬਗੈਰ ਤੁਸੀਂ ਰੂੰ ਦੀਆਂ ਵੱਟੀਆਂ ਵੱਟ ਕੇ ਚੜ੍ਹਾਈਆਂ ਅਤੇ ਚੜ੍ਹਾਈਆਂ ਕਿਵੇਂ? ਅਤੇ ਫਿਰ ਜਦੋਂ ਕਲੇ ਵਾਧੀ ਵੇਖ ਕੇ ਉਹ ਕਹਿਣ ਲੱਗੀਆਂ ਵੀ ਸੇਠ ਜੀ ਨਾਰਾਜ਼ ਨਾ ਹੋ, ਅਸਲ ਦੇ ਵਿੱਚ ਗੱਲ ਕੋਈ ਹੋਰ ਹੈ। ਕਹਿੰਦਾ ਕੀ? ਸਾਰੀ ਗੱਲ ਦੱਸੀ ਵੀ ਉਹ ਜਿਹੜਾ ਭਾਈ ਮਹਿੰਗਾ ਅੰਮ੍ਰਿਤ ਵੇਲੇ ਜਦੋਂ ਉੱਠਦਾ ਨਾ ਅਤੇ ਉਹਦੇ ਉੱਠਣ ਦੀ ਆਵਾਜ਼ ਸੁਣ ਕੇ ਤੁਸੀਂ ਸਾਨੂੰ ਉਠਾ ਦਿੰਦੇ ਹੋ ਅਤੇ ਕਹਿੰਦੇ ਹੋ ਵੀ ਆਹ ਕੰਮ ਕਰੋ ਅਤੇ ਸਾਨੂੰ ਗੁੱਸਾ ਸੀ ਵੀ ਉਹਦੇ ਸਿੱਖ ਕਰਕੇ ਤੁਸੀਂ ਉੱਠਦੇ ਹੋ ਅਤੇ ਸਾਨੂੰ ਵੀ ਨਾਲ ਕਹਿੰਦੇ ਤੜਕੇ ਉਠਾ ਦਿੰਦੇ ਸੀ ਅਤੇ ਗੁੱਸਾ ਕੱਢਣ ਵਾਸਤੇ ਆਹ ਮਿੱਟੀ ਦੇ ਨਾਲ ਗਾਰ ਦੇ ਨਾਲ ਭਰਿਆ ਹੋਇਆ ਰੂੰ ਦਾ ਪਰੋਲਾ ਉਹਦੇ ਮਾਰਿਆ ਸੀ ਵੀ ਅਸੀਂ ਤਾਂ ਉਹਦੇ ਲੀੜੇ ਲਬੇੜੇ ਵੀ ਗੁੱਸਾ ਕੱਢਿਆ ਪਰ ਉਹ ਤਾਂ ਚੁੱਕ ਕੇ ਲੈ ਗਿਆ ਧੋ ਕੇ ਸੁਕਾ ਕੇ ਵੱਟੀਆਂ ਵੱਟ ਕੇ ਅਤੇ ਉਹਨੇ ਤੁਹਾਡੇ ਨਾਂ ਦੀ ਅਰਦਾਸ ਕੀਤੀ, ਉੱਦਾਂ ਨਹੀਂ ਕਿਸੇ ਨੇ ਰੂੰ ਦਿੱਤਾ। ਜਦੋਂ ਐਸਾ ਗੁਰਸਿੱਖ ਦਾ ਜੀਵਨ ਵੇਖਿਆ ਵੀ ਧੰਨ ਗੁਰਸਿੱਖ, ਕੱਢਣੀਆਂ ਦੇ ਗਾਲਾਂ ਚਾਹੀਦੀਆਂ ਸੀ ਮੇਰੇ ਕੱਪੜੇ ਲਬੇੜਦੇ, ਸਾਡਾ ਦੁਨੀਆਂ ਵਾਲਿਆਂ ਦਾ ਸੁਭਾਅ ਤਾਂ ਇੱਦਾਂ ਦਾ ਹੀ ਹੈ ਨਾ, ਪਰ ਧੰਨ ਹੈ ਉਹਨੇ ਕਹਿੰਦੇ ਵੀ ਉਹਨਾਂ ਗੁਰਸਿੱਖਾਂ ਦੇ ਨਾਂ ਦੀ ਅਰਦਾਸ ਹੀ ਕਰਾ ਦਿੱਤੀ ਜਾ ਕੇ ਸਾਰਾ ਟੱਬਰ ਭਾਈ ਮਹਿੰਗਾ ਜੀ ਦੇ ਚਰਨੀ ਪੈ ਗਿਆ। ਧੰਨ ਹੈ ਗੁਰੂ ਕਿਹਾ ਸਿੱਖਾ ਸਾਨੂੰ ਕੋਈ ਸਰਾਫ ਦੇਣ ਦੀ ਥਾਂ ਤੂੰ ਸਾਡੇ ਨਾਂ ਦੀਆਂ ਅਰਦਾਸਾਂ ਕਰਾਉਂਦਾ ਫਿਰਦਾ ਹੈ, ਜਿਸ ਰੂਹ ਦੇ ਨਾਲ ਅਸੀਂ ਤੈਨੂੰ ਲਬੇੜਿਆ ਤੂੰ ਉਹਦੇ ਨਾਲ ਹੀ ਸਾਡਾ ਸੇਵਾ ਕਰਕੇ ਜੀਵਨ ਸਵਾਰਦਾ ਫਿਰਦਾ ਹੈ। ਅਤੇ ਫਿਰ ਉਹ ਸਾਰੇ ਪੱਕੇ ਗੁਰਸਿੱਖ ਨੇਮ ਦੇ ਨਾਲ ਜਦੋਂ ਭਾਈ ਮਹਿੰਗਾ ਉੱਠਦਾ ਨਾਲ ਹੀ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹਦਿਆਂ ਗੁਰੂ ਘਰ ਜਾਣ ਲੱਗ ਪਏ। ਲਾਗ ਲੱਗ ਗਈ ਨਾ ਗੁਰਸਿੱਖਾਂ ਦੇ ਜੀਵਨ ਤੋਂ ਇਹੀ ਸੰਗਤ ਦਾ ਲਾਭ ਹੁੰਦਾ
ਵੀ ਕਿਸੇ ਦੀ ਸੰਗਤ ਕਰੀਏ ਰੱਬ ਦੇ ਪਿਆਰੇ ਦੀ ਨਾਮ ਜਪਣ ਵਾਲੇ ਦੀ ਤਾਂ ਲਾਗ ਲੱਗ ਜਾਂਦੀ ਹੈ। ਅਤੇ ਜਦੋਂ ਲਾਗ ਲੱਗ ਜਾਵੇ ਫਿਰ ਪਰਮੇਸ਼ੁਰ ਦੇ ਭਰੋਸਾ ਵੱਧਦਾ ਹੈ। ਪਰਮੇਸ਼ੁਰ ਦੇ ਭਰੋਸਾ ਵੱਜਣ ਤੋਂ ਬਾਅਦ ਹੀ ਜਿਹੜਾ ਜੀਵਨ ਜੀਵ ਦਾ ਆਨੰਦਮਈ ਹੁੰਦਾ ਹੈ, ਨਹੀਂ ਤਾਂ ਇੱਕ ਖਿਆਲ ਚੜ੍ਹਦਾ ਆ ਗਿਆ, ਇੱਕ ਢਹਿੰਦਾ ਆ ਗਿਆ, ਕਦੀ ਚਾਹ ਚੜ੍ਹ ਗਿਆ, ਕਦੀ ਉਦਾਸ ਹੋ ਗਿਆ, ਇੱਦਾਂ ਹੀ ਜੀਵਨ ਚੱਲਦਾ ਰਹਿੰਦਾ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਕਬੀਰ ਸਾਹਿਬ ਜੀ ਦੇ ਰੂਪ ਵਿੱਚ ਕਹਿੰਦੇ ਭਾਈ ਸੰਗਤ ਕਰਿਆ ਕਰੋ, ਕਿਉਂਕਿ ਸਾਧ ਸੰਗਤ ਤੋਂ ਪਜਾ ਵਿਸ਼ਵਾਸ, ਸਾਧ ਸੰਗਤ ਕਰਦਿਆਂ ਪਰਮੇਸ਼ਰ ਦੇ ਭਰੋਸਾ ਵੱਧਦਾ ਹੈ। ਫਿਰ ਚਾਨਣ ਹੋ ਜਾਏਗਾ ਤੁਹਾਨੂੰ ਵੀ ਬਾਹਰ ਸੰਸਾਰ ਦੇ ਭੀਤਰ ਮੇਰੇ ਅੰਦਰ ਸਾਰਿਆਂ ਥਾਵਾਂ ਦੇ ਉੱਤੇ ਵਾਹਿਗੁਰੂ ਵੱਸਦਾ ਹੈ, ਸੋਝੀ ਆ ਜਾਵੇਗੀ। ਬਾਹਰ ਕੀ ਹੈ ਵੀ ਜਿਹੜੇ ਅਗਿਆਨੀ ਹਨ ਉਹਨਾਂ ਦੇ ਵਿੱਚ, ਭੀਤਰ ਕੀ ਜਿਹੜੇ ਗਿਆਨਵਾਨ ਨੇ, ਸਾਰਿਆਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਵਾਸ ਹੈ, ਉਸ ਪਰਮੇਸ਼ਰ ਦਾ ਹੀ ਨਿਵਾਸ ਹੈ। ਇਸ ਗੱਲ ਦਾ ਪ੍ਰਕਾਸ਼ ਹੁੰਦਾ ਹੈ, ਚਾਨਣਾ ਹੋ ਜਾਏਗਾ ਤੁਹਾਨੂੰ, ਸੋਝੀ ਆ ਜਾਵੇਗੀ। ਇਹ ਪਾਵਨ ਪਵਿੱਤਰ ਉਪਦੇਸ਼ ਭਗਤ ਕਬੀਰ ਸਾਹਿਬ ਜੀ ਨੇ ਥਿੱਤੀ ਬਾਣੀ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਆਪਾਂ ਤਿੰਨਾਂ ਸਿੱਤਾਂ ਦੁਆਰਾ ਉਪਦੇਸ਼ ਸਰਵਣ ਕੀਤਾ ਹੈ ਭਾਈ, ਇੱਕ ਨੂੰ ਕੀ ਕਰਨਾ, ਦੂਜ ਨੂੰ ਕੀ ਕਰਨਾ ਅਤੇ ਤੀਜ ਨੂੰ ਕੀ ਕਰਨਾ ਹੈ। ਬਾਕੀ ਸਾਰੇ ਭਰਮ ਭੁਲੇਖੇ ਕੱਢ ਕੇ, ਦਿਨ ਕੋਈ ਹੋਵੇ, ਵਾਰ ਕੋਈ ਹੋਵੇ, ਉਹ ਚੰਗਾ ਮਾੜਾ ਸਾਡੇ ਕਰਮਾਂ ਦੇ ਹਿਸਾਬ ਨਾਲ ਬਣੇਗਾ। ਬਾਣੀ ਪੜ੍ਹਾਂਗੇ ਦਿਨ ਭਾਗਾਂ ਵਾਲਾ, ਬਾਣੀ ਤੋਂ ਸੇਵਾ ਸਿਮਰਨ ਤੋਂ ਸੰਗਤ ਤੋਂ ਬਗੈਰ ਸਮਾਂ ਲੰਘੇਗਾ, ਉਹਦੇ ਨਾਲ ਦਾ ਮਾੜਾ ਸਮਾਂ ਕੋਈ ਨਹੀਂ। ਇਸ ਕਰਕੇ ਸਮਾਂ ਸੁਭਾਗਾ ਬਣਾਈਏ। ਆਖੋ ਵਾਹਿਗੁਰੂ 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 ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਉਪਦੇਸ਼ ਸਾਡੇ ਹਿਰਦੇ 'ਚ ਵਸੇ, ਕਿਣਕਾ ਮਾਤਰ ਕੋਈ ਅੱਖਰ ਸਾਡੇ ਅੰਦਰ ਘਰ ਘਰ ਜਾਵੇ, ਤਾਂ ਕਿ ਸਾਡਾ ਇਹ ਜੀਵਨ, ਇਹ ਲੋਕ ਸੁਖੀਏ ਪਰ ਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੀਆਂ ਦਾਤਾਂ ਦੇ ਸਹਿਤ ਨਿਹਾਲ ਹੋ ਜਾਵੇ। ਭੁੱਲਾਂ ਗਲਤੀਆਂ ਬਖਸ਼ ਦੇਣੀਆਂ, ਮਹਾਰਾਜ ਸਾਹਿਬ ਦੇ ਮਹਾਰਾਜ ਜੀ ਦੀ ਸੰਗਤ ਸਦਾ ਹੀ ਬਖਸ਼ਿੰਦਾ, ਬਖਸ਼ਣ ਹਾਰ ਹੈ, ਬਖਸ਼ ਲੈਣਾ ਸਮ ਕਰ ਲਿਆਵੇ, ਆਨੰਦ ਮੋਲ ਪਰਮ ਪਦ ਪਾਵੇ, ਸਾਧ ਸੰਗਤ ਉਪਜੈ ਵਿਸ਼ਵਾਸ, ਬਾਹਰ ਭੀਤਰ ਸਦਾ ਪ੍ਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।